साजन लोको प्रेजेंट माता मैनू तार की तू साधी भगती पहनन दा कपच तेरा आदि शगती मेरी सुनती तू साधे द्वारे जाया ज्वाला मुखी बजाहर ते हमारे जाया सरोत बैठे मोर कंध्या दी सारे सच कोर मोर द्वारे बोलना तेजी चावा कार जाया ज्वाला मुखी बजा है रे हमारे जाया मंदिर मुजार बड़ी सजे नौ बजाए योग माया तू बारमा बिशन शंकर बनाया तू तुम्हारी संसार सारे जाया ज्वाला मुखी बजा है रे हमारे जाया केसरी तुम्हारा दला विच पैंकरे पाड़ के उधर भूम दिंदा पैंकरे तारक बहुत सिंगा चोन आरे जाया ज्वाला मुखी बजा है रे हमारे जाया राज दो लगते मंगल करने बाई दे पत्तल लग जांदे मैं तेरा जावे नूर शाह तेरा जावे नूर शाह माता मैं बनाऊनी है लख नूर शाह आत्मा बहुत भार मम्मे रारे जाओ मम्मे रारे जाया ज्वाला मुखी बजा है रे हमारे जाया वाहेगुरु जी का खालसा श्री वाहेगुरु जी की फतेह। बड़ी संगत बड़ी बर्म सभा है कमी नहीं इन्हों नूं सुनाइए बहुत चिर हो गया कापियां सारियां दो दो चार चार भी सुनाइया गई क्यों फिर भी थोड़ा प्रेम है असी हर क्या रनकारी करते भी की सुनावांगे जी ये संगत ने 30 साल हो गए ना तो कोई कापी रह गई ना कुछ समा रह गया सब सुनाए गए बाकी फिर भी थोड़ा लंगर प्रेम ही करता है भी जिहड़ी थोड़े चल सुनाई वो सुने दरबार की बाणी रोज सुनाई जाने कोई फिकी पैंदी है रोज ही पाठ होंगे पर नहीं जी चंगी चीज है जरा रहस है चंगा जिना दुध है कदों पीओ भी स्वाद होंगे बाकी है कि अगली बार भी पिछे ककड़े के उत्ते संगत ने कहा भी लक्ष्मण मूर्छा सुनानी चाहिए रामायण उदो अखे भी साढ़े दूध अभी रिहाज करके आए हैं तुम्हें अगले मेले से सुनावा रामायण की बड़ी रामायण सारी दरबार में आँदी है महाभारत आँदा है भागवत आँदा है छिए शास्त्र आँदे 18 पुराण वेदा दीआं रिचां इसमें आँदियां हैं बाकी ये असी हाँ थोड़े पंजाबी वाले सानूं इहदे अर्थ का घट पता लगता है इहदा अर्थ कोई विद्वान कर सकदा संस्कृत वाला बहुत बाणी महंगी है पांडू रोए भए मजूर जिनके स्वामी रहे हजूर ये महाभारत नहीं है आपे गोपी आपे कन्न आपे तेन चिरावत बाना ये भागवत नहीं है नहीं सारे प्राणा का सहार है पर भी साड़ी विद्या है नहीं अर्थ करिए रामायण की बड़ी शक्ति है वह कहता एक श्लोक दे विच सारी रामायण का ही उन्होंने भाव दिता कि कहता वह आदा आदू राम तपो बनादि गमनम हत्वा मृग कंचनम वह आदा कला ही श्लोक पढ़ लिया कि सारी रामायण का फल तेन आया जरूर की कहा आदू राम तपो बनादि गमनम हत्वा मृग कंचनम वैदेही हरण जटायु मरण सग्रीव संभाषण बाली निग्रहण सत्या बेअंत माया जिज्ञासु इस महान क्षेत्र में अर्पण करते हैं कि धन्यवाद किया जाता है वह कहता आदू राम तपो बनादि गमन आदि अके राम होया राम ए नहीं भी दशरथ ने करे हुआ राम एक ही रमा है राम का उसमें कहा जाना जरा वर्ण चरण में रमया होया व्यापनोती विष्णु जरा सारे में व्यापिया गया है ना उसनों कहें विष्णु आदि राम तपो बनादि गमन आदि कहता राम होया फिर तप करने वास्ते समझ लो चाहे वे प्यो ने देशन कला बन के चलिया गया आदि राम तपो बनादि गमन हत्वा मृग कंचन उत्थे पंचवटी के स्वर्ण का मृग आ गया
कौन आया मरीज बन के आया। रावण ने भेजिया, सीता कहती महाराज आ स्वर्ण का मिर्ग जाता मैं खेडिया तेन फड़के लियाओ। तब भगवान राम कहें सीते आज ताई ब्रह्मा ने स्वर्ण का मिर्ग नहीं रचा तो किसी नसाचर का छल है वही थोड़े नेत्रा द्वारे महाराज जाता है हट करिया तो गया तो उन्हें बाण मारिया मरीज मर गया। आदु राम तपो बला की गमनम हत्वा मृग कंचनम वैदे ही हरणम। भगवान को मृग मर लग्या मगरों रावण ने वैदे ही जो सीता थी वो हर ली। वैदे ही हरणम जटायु मरणम रास्ते दे विच सीता नु राम ले जांदा जटायु ने युद्ध करिया तां उहदे फंग वट के रावण चलिया गया। वैदे ही हरणम जटायु मरणम सग्रीव संभाषणम बाली निग्रहणम। फिर सुग्रीव दे नाल मित्रताई हुई ਉਹ ਅੱਗੇ ਬਾਲੀ ਤੋਂ ਡਰਦੇ ਰਿਸ਼ੀ ਉਸ ਪਰਬਤ ਦੇ ਉੱਤੇ ਬੈਠੇ ਆ ਸੁਗਰੀਵ ਔਰ ਮਹਾਵੀਰ ਜੀ ਤੇ ਸੀਤਾ ਦੀ ਭਾਲ ਕਰਦੇ ਫਿਰਦੇ ਆ ਲਕਸ਼ਮਣ ਤੇ ਰਾਮ। ਤਾਂ ਸੁਗਰੀਵ ਕਹਿੰਦਾ ਮਹਾਵੀਰ ਜੀ ਉਹ ਜਾ ਕੇ ਵੇਖ ਕੇ ਆਓ ਕਿਤੇ ਬਾਲੀ ਦੇ ਜਸੂਸ ਨਾ ਆਉਣ ਆਪਾਂ ਨੂੰ ਪਾ ਕੇ ਆਪਾਂ ਨੂੰ ਫੇਰ ਨਾ ਦੁੱਖ ਦੇਵੇ ਬਾਲੀ। ਹਨੂੰਮਾਨ ਜੀ ਬ੍ਰਾਹਮਣ ਦਾ ਸਰੂਪ ਲੈ ਕੇ ਆਏ ਤਾਂ ਪੁੱਛਦਾ ਮਹਾਰਾਜ ਤੁਸੀਂ ਕੌਣ। ਭਗਵਾਨ ਕਹਿੰਦਾ ਮੇਰਾ ਨਾਂ ਸ੍ਰੀ ਰਾਮ ਚੰਦਰ ਜੀ ਹੈ ਜਿਹੜਾ ਮੇਰਾ ਭਰਾ ਤਾਂ ਲਕਸ਼ਮਣ ਹੈ। ਉਹ ਲਕਸ਼ਮਣ ਕਹਿੰਦਾ ਤੂੰ ਕੌਣ ਹੈ। ਉਹ ਆਹਦਾ ਗਲਤ ਬੋਲੇ ਮਹਾਵੀਰ ਜੀ ਕਹਿੰਦਾ ਕਿਉਂ। ਉਹ ਆਹਦਾ ਇਹਦਾ ਦੁਆਇਤ ਬੋਲੇ ਤੁਸੀਂ ਤੂੰ ਮੈਂ ਨਹੀਂ ਹੈ ਮੈਂ ਵੇਖਣੇ ਇਸਦਾ ਬਾਨਰ ਨਜ਼ਰ ਆਤਾ ਹੂੰ ਜੇ ਵਾਸਤਵ ਮੈਂ ਬਰਮਾ ਨਹੀਂ ਦੇਖੀਏ ਫਿਰ ਮੈਂ ਕੋਈ ਨਹੀਂ ਹੂੰ ਫਿਰ ਉਹੀ ਤੁਸੀਂ ਹੈ ਉਹੀ ਮੈਂ ਹੈ। ਤੁਸੀਂ ਐਂ ਕਿਉਂ ਆਖਿਆ ਵੀ ਕੌਣ ਹੈ ਕੌਣ ਨਹੀਂ ਹੈ ਇਹ ਤਾਂ ਇੱਕੋ ਹੀ ਰੂਪ ਹੈ। ਫਿਰ ਭਗਵਾਨ ਨੇ ਕਿਹਾ ਲਕਸ਼ਮਣ ਸੋਚ ਕਰਕੇ ਬੋਲੀ ਐਸਾ ਪੰਡਿਤ ਕਿੱਥੋਂ ਬੋਲਿਆ ਟਿਕਾਣੇ ਲਾ ਦੂ ਕਿਸੇ। ਫਿਰ ਸੁਗਰੀਵ ਨਾਲ ਮਿੱਤਰਤਾਈ ਹੋਈ ਵੈਦੇ ਹੀ ਹਰਣੰ ਸੁਗਰੀਵ ਭਾਸ਼ਣ ਬਾਲੀ ਨਿਗ੍ਰਹਿਣੰ। ਸੁਗਰੀਵ ਨਾਲ ਮਿੱਤਰਤਾਈ ਹੋਣੇ ਕਰਕੇ ਬਾਲੀ ਮਾਰਿਆ ਗਿਆ। ਵੈਦੇ ਹੀ ਹਰਣੰ ਜਟਾਜੂ ਮਰਣੰ ਸੁਗਰੀਵ ਸੰਭਾਸ਼ਣੰ ਬਾਲੀ ਨਿਗ੍ਰਹਿਣੰ ਸਮੁਦਰ ਤਰਣੰ ਲੰਕਾ ਪੁਰੀ ਦਾਰਣੰ। ਸਮੁੰਦਰ ਦਾ ਪੁਲ ਬੰਨ ਕੇ 18,000 ਪਦਮ ਬਾਲਣਾਂ ਦੀ ਸੈਨਾ ਲੈ ਕੇ ਭਗਵਾਨ ਲੰਘੇ। ਸਮੁੰਦਰ ਤਰਣੰ ਲੰਕਾ ਪੁਰੀ ਦਾਰਣੰ ਪਾਸ਼ਚਾਤਰੀ ਰਾਵਣ ਕੁੰਭਕਰਨ ਹਰਣੰ ਇਤਿਆਦਿ ਰਾਮਾਇਣੰ। ਪਾਸ਼ਚਾਤਰੀ ਸਾਰੇ ਪਰਿਵਾਰ ਤੋਂ ਲੈ ਕੇ ਰਾਵਣ ਕੁੰਭਕਰਨ ਇਤਿਆਦਿ ਮਰੇ ਗਏ ਇਤਿਆਦਿ ਰਾਮਾਇਣੰ। ਉਹ ਕਿਸੇ ਕਵੀ ਨੇ ਸਾਰੀ ਰਾਮਾਇਣ ਇਸ ਸ਼ਲੋਕ ਮੈਂ ਦੱਸੀ ਹੈ ਔਰ ਇਹ ਇਕੱਲਾ ਫੜ ਲਿਆ ਕਰ ਤੈਨੂੰ ਸਾਰੀ ਰਾਮਾਇਣ ਦਾ ਹੀ ਫਲ ਆ ਗਿਆ ਕਰੂੰ। ਤਾਂ ਆਪਾਂ ਲੈਣੀ ਹੈ ਲਕਸ਼ਮਣ ਕੀ ਸ਼ਕਤੀ। 18,000 ਪਦਮ ਬਾਦਲਾਂ ਦੀ ਸੈਨਾ ਲੈ ਕੇ ਸਮੁੰਦਰ ਦਾ ਪੁਲ ਬੰਨ ਕੇ ਲੰਕਾ ਮੈਂ ਭਗਵਾਨ ਮੈਂ ਪ੍ਰਵੇਸ਼ ਕਰਿਆ। ਉਧਰੋਂ ਰਾਵਣ ਨੂੰ ਪਤਾ ਲੱਗਿਆ ਕਿ ਭਗਵਾਨ ਜੰਗ ਕਰਨ ਵਾਸਤੇ ਹਮਾਰੇ ਸਾਥ ਆ ਗਏ। ਉਹ ਉਸਨੇ ਆਪਦਾ ਪੁੱਤਰ ਮੇਘਨਾਥ ਤਿਆਰ ਕਰਿਆ ਜੰਗ ਨੂੰ। ਬਗਨ ਨਸਾਚਰ ਬੜੇ ਆਏ। ਭਗਵਾਨ ਸੋਚਦੇ ਆ ਵੀ ਜੇ ਮੈਂ ਕਿਸੇ ਹੋਰ ਸਿਪਾ ਸਲਾਰ ਨੂੰ ਭੇਜਿਆ ਉਹ ਪਹਿਲਾਂ ਨੁਕਸਾਨਿਆ ਗਿਆ ਅਗਲਾ ਤੂੰ ਆਪਦਾ ਤਾਂ ਭਰਾ ਰੱਖ ਲਿਆ ਤੇ ਯਾਰ ਹੋਰ ਹੀ ਮਰਾ ਦੇ ਇਹ ਹੱਕ ਨਹੀਂ ਆ ਮੈਂ ਆਪਦੇ ਭਰਾ ਨੂੰ ਪਹਿਲਾਂ ਕੱਲਾ। ਉਹਨੇ ਲਕਸ਼ਮਣ ਦੇ ਸਿਰ ਤੇ ਮੁਕਟ ਬੱਧਾ ਕਿ ਭਰਾ ਤਾਂ ਪਹਿਲੇ ਦਿਨ ਜੰਗ ਨੂੰ ਤੂੰ ਜਾ। ਪ੍ਰਿਥਵੀ ਕੇ ਨਾਥ ਮਹਾਵੀਰ ਨੂੰ ਕਹਿਣ ਲੱਗੇ ਬਾਨਰ ਸਾਰੇ ਬੈਠੇ ਆ ਹਨੂੰਮਾਨ ਜੀ ਨੂੰ ਸੱਦ ਕੇ ਭਗਵਾਨ ਕਹਿੰਦੇ ਪ੍ਰਿਥਵੀ ਕੇ ਨਾਥ ਮਹਾਵੀਰ ਨੂੰ ਕਹਿਣ ਲੱਗੇ ਜਾਂਦਾ ਹੈ ਸਮਰ ਨੂੰ ਲਖਨ ਮੋਰਾ ਭਰਾਤ ਹੈ ਮੇਘ ਹੈ ਕਠੋਰ ਬੜਾ ਵਜਰ ਸਮਾਨ ਦੈ ਤੇ ਯੁੱਧ ਕਰਨੇ ਨੂੰ ਬੜਾ ਸ਼ੂਰਮਾ ਅਭਾਤ ਹੈ। ਰਾਕਸ਼ਾਂ ਦੀ ਮਾਇਆ ਆਉਂਦੀ ਰਚਨੀ ਬਹੁਤ ਬਾਲੀ ਮਾਰ ਕੇ ਤੇ ਬਾਨ ਕੋ ਚੜਾ ਦੇ ਦਿਨੋਂ ਰਾਤ ਹੈ ਅੰਗ ਸੰਗ ਰਹੀ ਤੂੰ ਜੱਦੀ ਦੇ ਇਕਬਾਲ ਸਿੰਘਾ ਤੇਰੇ ਤੇ ਭਰਾਤ ਮੈਨੂੰ ਬਹੁਤ ਅਕਾਤ ਹੈ। ਮਹਾਵੀਰ ਜੀ ਮੇਰਾ ਭਰਾ ਥੋੜਾ ਜਿਹਾ ਨਰਮ ਹੈ ਬੱਚਾ ਹੈ ਮੇਘ ਬੜਾ ਕਠੋਰ ਵਜਰ ਦਾਇਕ ਹੈ ਬੜੀਆਂ ਨੂੰ ਕਰਖਣ ਵਿਦਿਆ ਆਉਂਦੀਆਂ ਬੜੇ ਉਸਕੇ ਪਾਸੇ ਹਥਿਆਰ ਹੈ ਤੂੰ ਇਹਦੇ ਅੰਗ ਸੰਗ ਰਹੀ ਮੇਰੇ ਭਰਾ ਨੂੰ ਹਰੀ ਕਾਇਮ ਰੱਖੀ ਤੇਰੇ ਬਣਾਏ ਅਕਾਤ ਮੈਨੂੰ ਕਿਸੇ ਤੇ ਨਹੀਂ ਹੈ। ਤਾਂ ਲਕਸ਼ਮਣ ਦੀ ਮੁਕਟ ਵਧਾ ਜਾਂਦਾ ਹੈ ਨਾ ਹਨੂੰਮਾਨ ਜੀ ਤਿਆਰ ਹੁੰਦੇ ਰਵੀ ਸੁਤ ਅੰਗਦ ਪਵਨ ਸੁਤ ਰਿਕਸ਼ ਰਾਜ ਵੀ ਸੰਗ ਸੁਣੋ ਸਰੋ ਪਿਓ ਗੌਰ ਸੇ ਦਰਦ ਨਾਹਕ ਪਰ ਸੰਗ। ਰਵੀ ਸੁਤ ਰਵੀ ਸੁਤ ਕੌਣ ਹੈ ਸੁਗਰੀਵ ਰਵੀ ਨਾਮ ਸੂਰਜ ਦਾ ਹੈ ਨਾ ਸੂਰਜ ਪੁੱਤਰ ਹੈ ਸੁਗਰੀਵ ਬਾਲੀ ਹੈ ਇੰਦਰ ਪੁੱਤਰ ਸਵਰਣਾ ਸੇ ਪੈਦਾ ਹੋਇਆ ਦਸਕਰਨਾ ਦੀ ਲੜਕੀ ਸੀ। ਰਵੀ ਸੁਤ ਅੰਗਦ ਅੰਗਦ ਬਾਲੀ ਪੁੱਤਰ ਸੇਵਾ ਸਲਾਹ ਇਕੱਠੀ ਕਰ ਦੇਣਾ। ਰਵੀ ਸੁਤ ਅੰਗਦ ਪਵਨ ਸੁਤ ਪਵਨ ਸੁਤ ਮਹਾਵੀਰ ਜੀ ਰਿਕਸ਼ ਰਾਜ ਵੀ ਸੰਗ ਰਿਕਸ਼ਾ ਦਾ ਰਾਜਾ ਕੌਰ ਜਾਮਾ ਬੰਤੀ ਸੁਣੋ ਸਰੋ ਤਿਉ ਗੌਰ ਸੇ ਦਰਦ ਨਾਕ ਪ੍ਰਸੰਗ। ਬੜਾ ਦਰਦਨਾਕ ਪ੍ਰਸੰਗ ਹੈ ਪ੍ਰੇਮ ਨਾਲ ਸੁਣਨੇ ਵਾਲਾ। ਤਾਂ ਹਨੂੰਮਾਨ ਜੀ ਨੂੰ ਤਿਆਰ ਕਰਕੇ ਸੇ ਪਾਸਲਾ ਸਾਰੇ ਇਕੱਠੇ ਕਰਕੇ
सारे बानर जकारा बोलते, जकारा राम राम का जकारा है उन्होंने पास, राम राम का ही शब्द है, कोले कोई मनीष नहीं है, कोई उन्होंने कोले आपके राशन नहीं है, तो पत्ते सू सू के बानर खाते है, इटा गलियां कट्ठे झोले भरे हुए है खाने वास्ते, हथियार कोई पर लड़ाई नहीं लड़न वास्ते, एक राम के जकारे का शब्द बानर जीते उधर बानर तैयार होंगे है, उधरों लसेज लसाचर इधरों उधरों मेघनाथ नसाचर के मूहे आ रहे बानर का मुझे आपस में जकारे बोल गया तो जंग शुरू होंगे देखा भला मैं रवि सुत अंगद पवन सुत हरेश कराई संग सुनो सुनो गौर से दर्द नाग पर संग तकदीर मंदियां भजे जांदे हत्थां ते वड्डन दंदियां सालू चीका लांका मेरे दे काफी सारे जांदे बेरे शेरा खेरे दे काल काल जी कई बच्च लिया पट के पहाड़ जी थोड़ी देर आन के दला चेरे काफी सार जाते बैरे छाया खेरे खड़े आने रेते अड़ा कोई पार के मुठी जूथन के जूथ मेज टंग चढ़े ने कटा के समान दैत छाए खड़े ने थोनू ना पत्ते आना मेरे दे काफी सारे जाते बैर छाया खेरे करीना परीक्षा हमारे बल दी राशान कपी माने बानर कपी सारे जाते बिरछे खेड़े दैटा दिया आई तकदीर मंदिया भजे जाते हथा से वजन गंदिया कड़ते तसलू चीका लंका नेड़े इन्ना बानर का पाया होया नसाचर जे कला लिखे चढ़ जाता उन्होंने फड़ लेंदे है बहुतिया मार रुखा से चमेड़ दे कभी सारे जाते बिरछे खेड़ दे रेते उड़ा कोई भर के मुठी कट देना आने एक सिट जो पुठी कट लागे अखा बचा के गेड़ दे कभी सारे जाते बिरछे खेड़ दे कई बच्च लिया पट के पहाड़ जी लंका दे उदाले दी काल काल जी हौली दे के आण के दला में रेड़ दे काल काल शब्द जुद होंगे ना जूथन के जूथ मेघ संघ चढ़े ने घटा के समान दल छाए खड़े जूथा के जूथ नसाचर के मेघ के नाल आए है और करीना परीक्षा हमारे बल की राक्षा दिना मैं उन्होंने इन्ना फकर है भी बानरा रिछा ने सानू की जितना है मैं इंद्रजीत क्यों नहीं सोचता भी जकारा जो राम राम का व्डा एक कपच है इन्हू कोई तोड़ नहीं सकता आपस में मारू जी तो लग पे वजन युद्ध के बानर लंगूर सारे पै गए कुद के नेजे तलवारा चलते चक्कर पे दोवें दल आप विच दी टक्कर पे करिया शब्द जी तो घोर सैना ने बोलन लगा दे किरा मोर सैना ने साना मू भिड़े मारते टक्कर पे दोवें दल आप विच दी टक्कर पे आपस में युद्ध होने लग पाया ता हुंदा संग्राम कोल मेघ दा लगन नाल चल देन बाण असमानों चढ़े अग पई दैत कलकारे कोल उड़दी गंद फिरे बानरां नूरां दी कुदण सैना लग पी मेघ दे तमाम बाण यति ने नाकाम कीते बहुत दैत मारे ते लहू दी नदी वग पी जय हो राम होम दी दलां दे विच उस तति आकाश ने करन बड़े खग पई खग नाम है जनावर दा आकाश अग्नबाण जलबाण वाजबाण अग चढ़दी है आसमान चों ऐसा कह के महावीर छिड़िया क्रोध नाल पट के इक फाड़ हनुमान जी लिया दला गया फिका हो गया उन्हें आख्या जिहड़ा उहदा बाण अगन बाण सी जिहड़ा लक्ष्मण ने जल बाण मार के खत्म करता
ਜਿਹੜਾ ਜਲਬਾਣ ਸੀ ਉਹ ਵਾਜੂ ਬਾਣ ਮਾਰ ਕੇ ਖਤਮ ਕਰਤਾ। ਵਾਜੂ ਬਾਣ ਮੇਘਨਾਥ ਨੇ ਚਲਾਇਆ ਤਾਂ ਉਹ ਸ਼ੇਸ਼ ਬਾਣ ਮਾਰ ਕੇ ਖਤਮ ਕਰਤਾ। ਸ਼ੇਸ਼ ਬਾਣ ਮਾਰਿਆ ਮੇਘ ਨੇ ਉਹ ਸਿੱਖੀ ਬਾਣ, ਸਿੱਖੀ ਨਾਮ ਹੈ ਮੋਰ ਦਾ। ਉਹਨੇ ਸਰਤੀ ਸਰਪ ਪੈਦਾ ਕਰਤੇ, ਉਹਨੇ ਮੋਰ ਪੈਦਾ ਕਰਤਾ, ਮੋਰ ਸਰਪ ਨੂੰ ਫੜ ਲੈਂਦਾ। ਹੋਰ ਜਿਹੜੇ ਵੱਡੇ ਵੱਡੇ ਅਸਤਰ ਸੀ, ਜਾਂ ਪਸ਼ੂਪਤੀ ਅਸਤਰ ਹੈ ਜਾਂ ਨਾਰਾਇਣ ਅਸਤਰ ਹੈ ਜਾਂ ਕੋਈ, ਸਭ ਨਾਕਾਮ ਹੋ ਚੁੱਕੇ ਹੈ। ਇੱਕ ਉਹਦੇ ਕੋਲ ਬ੍ਰਹਮ ਸ਼ਕਤੀ ਰਹਿ ਗਈ, ਬ੍ਰਹਮਾ ਦੀ ਦਿੱਤੀ ਹੋਈ। ਮੇਘਨਾਥ ਦੀ ਬੜੀ ਤਪੱਸਿਆ, ਉਹਨੂੰ ਹੁਕਮ ਸੀ ਵੀ ਬੇਟਾ ਜਿਹਦੇ ਵੰਨੀ ਚਲਾ ਦੇਗਾ ਉਹਦਾ ਕਾਲਜਾ ਚੀਰ ਕੇ ਤੁਹਾਡੇ ਹੱਥ ਮੇ ਆ ਜਾਏਗੀ। ਮੇਘ ਦੀ ਤਪੱਸਿਆ, ਉਹਨੇ ਆਖਿਆ ਸਾਰੇ ਜਿਹੜੇ ਬਾਣ ਹੈ ਨਾਕਾਮ ਹੋ ਗਏ, ਇਹ ਮੇਰਾ ਕੋਈ ਬਾਣ ਨਹੀਂ ਚੱਲਣ। ਉਹ ਵੀਰ ਘਾਤਨੀ ਜਿਹੜੀ ਬ੍ਰਹਮ ਸ਼ਕਤੀ ਹੈ ਉਹ ਅਸਰ ਨਿਕਾਲੀਏ, ਤਾਂ ਉਹ ਜਿਹੜੀ ਸ਼ਕਤੀ ਹੈ ਮੇਘਨਾਥ ਉਹ ਮਿਆਨ ਚੋਂ ਖਿੱਚਦਾ ਅਤੇ ਚਲਾਉਂਦਾ। ਮਹਾਵੀਰ ਜੀ ਨੇ ਸੋਚਿਆ ਇਹ ਬ੍ਰਹਮਾ ਦੀ ਦਿੱਤੀ ਹੈ, ਰੋਕਣੀ ਬੜੀ ਮੁਸ਼ਕਲ ਹੈ, ਇਹ ਲਕਸ਼ਮਣ ਦੇ ਲੱਗ ਸਕਦੀ ਹੈ। ਮਹਾਵੀਰ ਜੀ ਬੱਜਰ ਸਰੂਪ ਹੋ ਜਾਂਦਾ ਮੂਹਰੇ, ਬਜਰੰਗ ਕਹਿੰਦੇ ਹੈ ਨਾ ਮਹਾਵੀਰ। ਬਜਰੰਗ ਦਾ ਅਰਥ ਹੀ ਹੈ ਕਿ ਜਿਸਦੇ ਬੱਜਰ ਵਰਗੇ ਪਹਾੜ ਵਰਗੇ ਅੰਗ, ਬੱਜਰ ਸਰੂਪ ਹੋ ਕੇ ਲਕਸ਼ਮਣ ਦੇ ਮੂਹਰੇ ਹੁੰਦਾ। ਮੇਘਨਾਥ ਬਰਸ਼ੀ ਚਲਾਉਂਦਾ ਅਤੇ ਉਹ ਪਿਛਾਂਹ ਮੋੜਦਾ ਅਤੇ ਫੜਦਾ, ਦੇਖਾ ਭਲਾ ਲੰਕਾ ਨੇ ਸਮਰਸੀ ਕਾਸ ਦੀਆ ਚਲਾਏ, ਤਾਜਾ ਰਾਤ ਸਾਰਥੀ ਲੀਨਾ ਮੋਰ ਮੰਗਾਏ। ਉਹ ਪੈਂਦੇ ਚਮਕਾਰ ਜਲ ਜੀ ਕਣਕ ਦੀ, ਬਰਸ਼ੀ ਉਠਾਲੀ ਦਿੱਤੀ ਵੀ ਬਰੰਚ ਦੀ, ਬਰਸ਼ੀ ਉਠਾਲੀ ਦਿੱਤੀ ਵੀ ਬਰੰਚ ਦੀ। ਬਹੁਤ ਚਿਰ ਵਿੱਚ ਬਾਈ ਨੂੰ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਖੋਕੇ ਮੈਂ ਲਿਆਇਆ ਸ਼ੇਸ਼ ਨਾਗ ਕੰਨਿਆ, ਖੋਕੇ ਮੈਂ ਲਿਆਇਆ ਸ਼ੇਸ਼ ਨਾਗ ਕੰਨਿਆ, ਐਸੇ ਪ੍ਰਤਾਪ ਨਾ ਇੰਦਰ ਬੰਨਿਆ। ਛੱਡਣਾ ਨੀ ਜਾਂਦਾ ਰਘੁਨਾਥ ਬਾਈ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਉਹ ਸ਼ਕਤੀਆਂ ਕਰਦੇ ਅਸਮਾਨੀ ਤੇਰਾ ਮੈਂ, ਦੇਵ ਕੰਨਿਆ ਲਿਆਂਦੀਆਂ ਬਣਾ ਕੇ ਮੇਰਾ ਮੈਂ, ਦੇਵ ਕੰਨਿਆ ਲਿਆਂਦੀਆਂ ਬਣਾ ਕੇ ਮੇਰਾ ਮੈਂ। ਉਹਨਾਂ ਨੂੰ ਕੱਢ ਲਿਆ ਬਾਹਰ ਲਹੂ ਦੀ ਤਿਆਈ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਮੇਰੇ ਅੱਗੇ ਹੱਥ ਨਾ ਇਥੋਂਦੇ ਦੇਵਤੇ, ਉਹ ਮੇਰੇ ਅੱਗੇ ਹੱਥ ਨਾ ਇਥੋਂਦੇ ਦੇਵਤੇ, ਸਾਡੀ ਕੈਦ ਵਿੱਚ ਕਰ ਲਾਉਂਦੇ ਦੇਵਤੇ। ਮੇਰੇ ਸੰਗ ਕੋਈ ਜਾਏ ਨਾ ਲੜਾਈ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਲਹੂ ਦੀ ਤਿਆਈ ਨੂੰ। ਵਿੱਚ ਕੁੱਲ ਦੇਵਤਾ ਡਰਿਆ, ਪਾਵੇ ਨਾਲ ਕਾਲ ਪਿਤਾ ਨੇ ਨਰੜਿਆ, ਪਾਵੇ ਨਾਲ ਕਾਲ ਪਿਤਾ ਨੇ ਨਰੜਿਆ। ਤੇਰੇ ਕੋਲ ਜਾਜਕਾਰਾ ਜੀ ਵਡਿਆਰੀ ਨੂੰ, ਤੇਰੇ ਕੋਲ ਜਾਜਕਾਰਾ ਜੀ ਵਡਿਆਰੀ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਚੱਲਦੀ ਨਾ ਪੇਸ਼ ਹੋਇਆ ਬੈਠਾ ਹੀਣਾ ਹੈ, ਚੱਲਦੀ ਨਾ ਪੇਸ਼ ਹੋਇਆ ਬੈਠਾ ਹੀਣਾ ਹੈ, ਸਾਡੇ ਦੁਆਰੇ ਨਾਰਦ ਵਜਾਉਂਦਾ ਪੀਣਾ ਹੈ। ਮਾਰਦਾ ਚੁਗਲ ਬੈਠ ਕੇ ਪਧਾਰੀ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਸ਼ਕਤੀ ਦੁਬਾਰਾ ਕਹਿੰਦਾ ਕੀਨੇ ਪਿੱਟਦੀ, ਮੁੱਖ ਵਿੱਚ ਫੇਰ ਕੇ ਪਿਛਾਹ ਸਿੱਟਦੀ, ਮੁੱਖ ਵਿੱਚ ਫੇਰ ਕੇ ਪਿਛਾਹ ਸਿੱਟਦੀ। ਉਹਨੇ ਸਫਲ ਕੀਤਾ ਅਸਾਂ ਦੀ ਕਮਾਈ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਤੀਜੀ ਵਾਰ ਛੱਡੀ ਜਾਮ ਦੀ ਸ਼ਣਕ ਦੀ, ਤੀਜੀ ਵਾਰ ਛੱਡੀ ਜਾਮ ਦੀ ਸ਼ਣਕ ਦੀ, ਉਹ ਬੱਜਰ ਦੇ ਨਾਲ ਵੱਜ ਕੇ ਟਣਕ ਦੀ। ਹੱਥ ਵਿੱਚ ਫੜਨ ਤੂੰ ਬੁਰਾਈ ਨੂੰ, ਹੱਥ ਵਿੱਚ ਫੜਨ ਤੂੰ ਬੁਰਾਈ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਸ਼ੇਸ਼ ਦਾ ਉਤਾਰ ਕਦਰੂ ਕੁਮਾਰ ਹੈ, ਇਸ ਦੇ ਉਧਾਰ ਸਾਰੀ ਸੰਸਾਰ ਹੈ, ਇਸ ਦੇ ਉਧਾਰ ਸਾਰੀ ਸੰਸਾਰ ਹੈ। ਇਹਦੇ ਉੱਤੇ ਆ ਕੇ ਕਰ ਦੀ ਬਰਿਆਈ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਮਹਾਵੀਰ ਨੇ ਬਹੁਤ ਜਿੱਚ ਜੀ, ਛੇਤੀ ਜਾ ਕੇ ਦੱਸ ਗਈ ਮਿਆਨ ਵਿੱਚ ਜੀ। ਸੋਚ ਪਾਰੀ ਪੈਣੀ ਰਾਕਸ਼ਾਂ ਦੇ ਰਾਈ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਈ ਨੂੰ। ਆਤਮਿਆਂ ਤੁਮਾਰੇ ਦਿਲ ਦਾ ਅਮੰਗ ਸੀ, ਆਤਮਿਆਂ ਤੁਮਾਰੇ ਦਿਲ ਦਾ ਅਮੰਗ ਸੀ, ਬੜਾ ਇਹ ਦਰਦ ਨਾਕ ਪਰ ਸੰਗ ਸੀ। ਉਹ ਲੋਕ ਵੀ ਸਲਾਉਂਦੇ ਕਵਿਤਾ ਬਣਾਈ ਨੂੰ, ਉਹ ਲੋਕ ਵੀ ਸਲਾਉਂਦੇ ਕਵਿਤਾ ਬਣਾਈ ਨੂੰ, ਕੱਢ ਲਿਆ ਬਾਹਰ ਲਹੂ ਦੀ ਤਿਆਰੀ ਨੂੰ, ਉਹ ਕੱਢ ਲਿਆ ਬਾਹਰ ਲਹੂ ਦੀ ਤਿਆਰੀ ਨੂੰ। ਇਹ ਕਾਰਨ ਹੋਇਆ ਤਾਂ ਮੇਘਨਾਥ ਦਾ
बरशी उठा ली दिती भी ब्रंश की पहले चमकारे जानी दी कंश की कंश कहते स्वर्ण जैसे स्वर्ण चिलकदा दगदा इस तरह बरशी तो म्यान चो खिची चमकी बहुत चिर हो गया कि वर्फ बिच पाई नू कढ लिया बाहर लाऊ दी त्याई नू खासे चिर दी मेघला बेजन समाया जिज्ञासु इस महान क्षेत्र में अर्पण कर दिया जी धनवाद किया जाता है भी हुणे कम देऊ वादा शक्ति ना कर दिया समानी तेड़ा मैं और देव कन्या लिया दिया बना के मेला मैं रोज असी वेंदे उन्हां दी नचाई नू मेघला लक्ष्मण नू कहिंदा ए शक्ति ए इस बरशी ना मैं जे आसमान नू चला दिया मैं अंबर पाड़ दिया देवतियां दीआं कन्या गदरवां किन्नरां दीआं लड़कियां इस बरशी तो डर दीआं सी मेड़ा बना बना के लैंदे यदा यदा धर्मश गल्यानी भगती वारत फेरी आउंदा ना उतारा ऐसे पद्र होण लगे देवतियां दीआं किन्नरां दीआं गदरवां दीआं लड़कियां गल दे विच रस्से पा के मेड़ा बना के फिर मेघनाथ जी लिया रोज ऐसी कि वेंदे उन्हां दी नचाई नू शराब का दौर चलता मीट दीआं प्लेटां लगदीआं देवतियां दीआं लड़कियां नू नचाउंदे दैत फिर भगवान विष्णु का अवतार आंदे ना जो पद्र पैंदा खो के मैं ले आया शेष नाग कन्या एवे प्रताप ना इंद्र बने आ जिहड़ी सलोचना शेष नाग की लड़की मैं इस बरशी के प्रताप ना खो के ले आया शेष नाग भी बड़ा बली कहाउंदा है उन्हें दस्या ना सवे अंग बड़े के सबना मानो अतरीश पे सियां के लरवे को ना दनेश ना अनंत है जामामंदी उसकी करी हनुमान नाग भी ये जरा रिछ है ना इन्हें ना तो सूरज लड़ सकता है तो ना अनंत शेषनाग जी लड़ सकते शेषनाग भी महाबली है ना आधा खो के मैं ले आया शेषनाग कन्या ऐसे प्रताप ना इंद्र बने रोज असी वेंदे उन्होंने निचाई नू कढ लिया बाहर लहू दी त्याई नू साडे अगे हथ ना उठाउंदे देवते साडी कैद विच करलाउंदे देवते तेरे कोल जाने करां तैनू की वड्याई करके दसा 35 करोड़ देवता सवारी कैद ने पिया चल बीना पेश होया बैठा हीना है साडे द्वारे नारद वजाउंदा बीना है अके मारदा चुगल बैठ के पकाई मेरी नाथ का जो नारद है जिसके पास तंत्री है हमारे प्यो का हुक्म है कि हमारे द्वारे पर आ जी तंत्री है बीना है वाहवा यारे की रौनक है ये इतने बजाई चल ओदी चुगली उत्थे करती है ओदी चुगली उत्थे साडे घरे वह तंत्री बजाई जाता चल बीना के पेश होया बैठा हीना है साडे द्वारे नारद वजाउंदा बीना है मारदा चुगल बैठ के भकाई नहीं कढ लिया बाहर लहू दी त्याई नहीं शक्ति पकड़ रथ से खड़ो गया महावीर वज्र समान शुरू हो गया जो बरछी खिची हनुमान ने कहा मारू लक्ष्मण दे ते पर्वत का स्वरूप तार के मूहरे हो गए जो चलाई उन्हें मूंह दे विच फेर के ठंडी खड़के शाह फिर सड़ती फिर चलाई फिर सड़ती तीजी बार छटी जाम दी छणक दी वज्र दे नाल वज के टणक दी हथ विच फड़िया मृत्यु पराई तीजी बार जो वजी महावीर दे विच टणकी उन्हें हथ जी फड़ ली वाला दिन आउनी है मारू दिंदा नहीं मरना आउंदी इहदे आसरे इहनू मैं मर नहीं हुंदा जिहदे आसरे उहने इह शेषनाग जी दा अवतार है ते मेरा पूरे वज्र स्वरूप है ਤਾਂ ਫਿਰ ਕਰੀ ਮਹਾਵੀਰ ਨੇ ਬਹੁਤ ਜਿੱਚ ਜੀ ਛੇਦੀ ਜਾ ਕੇ ਧਸ ਗਈ ਮਿਆਨ ਵਿੱਚ ਹੀ ਸੋਚ ਭਾਰੀ ਪੈ ਗਈ ਰਾਕਸ਼ਾਂ ਦੇ ਰਾਈ ਨੂੰ ਰਾਈ ਰਾਵਣ ਨੂੰ ਵੀ ਕਿਹਾ ਜਾਂਦਾ ਮੇਘਨਾਥ ਨੂੰ ਵੀ ਕਿਹਾ ਜਾਂਦਾ ਕਿ ਨਸਾਚਰਾਂ ਦਾ ਪਤੀ ਹੈ ਨਾ ਆਤਮਿਆਂ ਤੁਹਾਡੇ ਦਿਲ ਦਾ ਅਮੰਗ ਸੀ ਬੜਾ ਇਹ ਦਰਦਨਾਕ ਪ੍ਰਸੰਗ ਸੀ ਪਰ ਲੋਕ ਵੀ ਸਲਾਹੁੰਦੇ ਕਵਿਤਾ ਬਣਾਈ ਨੂੰ ਕੱਢ ਲਿਆ ਬਾਹਰ ਲਾਹੂ ਦੀ ਧਿਆਈ ਨੂੰ ਜਦੋਂ ਮੌੜੀ ਗਈ ਵਰਛੀ ਉਹਨੇ ਆਖੇ ਮੇਰੀ ਵਰਛੀ ਨਾਕਾਮ ਹੋ ਲਕਸ਼ਮਣ ਦੇ ਬੱਚੀ ਨਹੀਂ ਆਪਦੇ ਪਿਤਾ ਕੋਲ ਗਿਆ ਚਿੰਤਾ ਹੋ ਗਈ ਵਾਂਗ ਚਿਤਾ ਕੇ ਮੇਘਨਾਥ ਗਿਆ ਪਾਸ ਪਿਤਾ ਕੇ ਮੈਂ ਭਗਤੀ ਵਰਮਾ ਕੀ ਕਿੰਨੀ ਝੂਠੀ ਸ਼ਕਤ ਲਿਆਣ ਮੋਹੇ ਦੀ ਆਪਦੇ ਪਿਓ ਕੋਲ ਗਿਆ ਜੀ ਛੱਡ ਕੇ ਪਿਤਾ ਜੀ ਮੈਂ ਤਾਂ ਵਰਮਾ ਦੀ ਤਪੱਸਿਆ ਕਰੀ ਝੂਠੀ ਸ਼ਕਤੀ ਮੈਨੂੰ ਦਿੱਤੀ ਉਹਦੇ ਪਾਸ ਜਾ ਇੰਨੀ ਗੱਲ ਕਹਿ ਕੇ ਰੌਣ ਚੜ ਗਿਆ ਭਗਵਾਨ ਵਿੱਚ ਵਰਮਾ ਨੂੰ ਕਹਿੰਦਾ ਹੈ ਬੜਾ ਹੈ ਪਖੰਡੀ ਤੂੰ ਉਹ ਝੂਠਾ ਇੱਕ ਡੰਡਾ ਜਿਹਾ ਫੜਾਤਾ ਮੇਘਨਾਥ ਤਾਂ ਹੀ ਅੱਜ ਮੇਰੇ ਪੁੱਤ ਦੀ ਕਰਾ ਦੀ ਬਹੁਤ ਭੰਡੀ ਤੂੰ ਇੰਨਾ ਚਿਰ ਮੇਘ ਨੇ ਤਪੱਸਿਆ ਤੁਮਾਰੀ ਕਰੀ ਐਸੀ ਹੱਥੋਂ ਉਸਨੇ ਫੜਾਈ ਚੀਜ਼ ਠੰਡੀ ਤੂੰ ਮੇਰੀ ਤਾਂ ਸਮਝ ਪੱਕ ਕਰਦਾ ਤਪੱਸੀਆਂ ਦਾ ਉਹ ਬਾਨਰਾਂ ਲੰਗੂਗਾਂ ਦੀ ਲਗਾਈ ਬੈਠਾ ਮੰਡੀ ਇਹ ਮੈਂ ਕਹਿਣ ਲੱਗਾ ਮੇਰੇ ਪੁੱਤ ਨੇ ਇੰਨਾ ਚਿਰ ਤੇਰੀ ਤਪੱਸਿਆ ਕਰੀ ਸਭ ਨਿਸਫਲ ਹੋ ਗਈ ਮੇਰੇ ਦੁਆਲੇ ਪਰ ਬਾਨਰ ਛਾਏ ਬੈਠਿਆ ਉਹਨਾਂ ਤੋਂ ਹਰ ਗਿਆ ਕੱਢ ਕੇ ਅਗਨ ਬਾਣ ਬੁੱਕ ਪਿਆ ਉਦਾਲੇ ਦੈਤ ਪੱਖ ਕਰੇ ਉਹਨਾਂ ਦਾ ਮੈਂ ਤੁਮਰਾ ਪੜੋਤਾ ਹਾਂ
ऋषि मुनिया वागे पछ लिया रक्त मैंने नान के हमारे भेड़े मालवान दोता हां बानरी का बच्चा टूट गया हमारी लंका ओदे कोलो डरदा चैन रोज सोता हां इन्ना चिर मूरछा नाम की लगन ताई मैं तेरे शीस उत्ते काल बन के खड़ोता अगन मान कट लिया रावण ने बर्मा दे गाले वाला मैं तेरा खड़ोता तू राजकुमारा ना पक्ष करना है ला जिन्ना चिर लक्ष्मण मूरछा नहीं होंगी मैं तेरे उत्ते खड़ा मैं तेन मार दू तेन फूक दू बर्मा ने आख्या हां बली है दुष्ट है नसाचरा का दोता है इधरले पासा बर्मा की चौथी पीढ़ी ना बर्मा का पलास पलास का बेसरवा बेसरवा का राव ओ नानके ना देता था मालवान का दोता है केशनी का लड़का है कसमासुर राहु वैप्रजिति बड़े बड़े दायत ओदे मामे आया था नाना ही सीकाल मालवान का उसका नाना वजीर बनाया है रावण का तो वर्मा कहता है बेटा ऐसा तिरस्कार ना जरा वटे आदमी का छोटा आदमी तिरस्कार मायने राधी कर लग जाए ओदा थोड़ा जी मनियाद होंगी वटे बजुर्ग नू कोई मुंडा या छोटा गाला दिंदा समझ लो ओ थोड़े चिर देखे ता तू करना देवतियां दी नरादरी मैं वटा तू मेरा लगदा पड़ोता गाला तू मैनू दिना मेरे गाले अगरमान कड़ी बैठा है बेटा तेरी तकदीर नेड़े आई है मेरी पर्ची काट कर नहीं सकती मूरे महावीर जी बजरू होके खड़े है किसे हिसाब ना ये महावीर पासे करे बे मेरे की कम बर्ची करूंगी एक ब्रह्मा जी रावण को कह दिया देखा भला कैसे कहने कहत विधि रावण सुनो राम भेजिया संग लगन लाल के सामने खड़ा बलि बजरंग ओ बर्मा कहंदा जो ऐतना को दोया रख शांति तारी दिल तीर बेटा कट सोनी तू शांति नाल बैठे कट विचो मान जो तीर बेटा आ लंका भूक गया सी जेड़ा कभी तेरी लंका भूक गया सी जेड़ा कभी तेरी लखन लाले के महावीर बेटा सीता चक पूरे दो बार रुदा होया तेरी यारी आया नया वीर बेटा ओ महावीर लखन लाल दे के फिर खड़ा होते वज्र रूप है बड़ा गंभीर बेटा अठो पारे राम दा भजन करदा ओ मूड़े राम दी रख तशवीर बेटा पट दे पृथ्वी नू पुत्र पाउन दा पट दे पृथ्वी नू चुंगिया गौतम दी कन्या दा शीर बेटा ओ नारद मुनि नू भेज दे दाना अंदर ओ गावे बिना से गौंडा हमीर बेटा ओ भजन राम दा बोल के नंग जावे कत्तू ओस दे मगर वहीर बेटा पासे हो ना लखन तो काती मस्ता ओ बरछी जाऊंगी काल जा कीर बेटा ए ब्रह्मा ने कहा रावण तिरस्कार तू करे या बेटिया ना बुजुर्गा दा मंदी आ गई है तेरी तकदीर बेटा लंका फूक गया हीला कपी तेरी लखन लाल के महावीर बेटे जेड़ा तेरी लंका सारी फूक के गया ना ओ लक्ष्मण दे मूहे खड़ा वर्षी उसने अगे नकार कर दी वज्र रूप है बड़ा गंभीर बेटा ओदे जैसा तो कोई बिना राम तो किसी नु मनदा नहीं ओदे जैसा ना कोई फकीर बेटा ओ नन भगत है श्री रामचंद्र जी का क्यों पुत्र पांदा पट दे पृथ्वी नु चुंगिया गौतम दी कन्या दा शीर बेटा ओ जिहड़ी अंजनी है ओ भी बड़ी शक्ति वाली है जदों श्राप होया इंद्र गया ना गौतम दे करे उनका श्राप हो गया कि तू एक भगत की खातर है जा दुष्ट तुम्हारे हजारा पक्षरी में हो जाए ते हल्या नु ए श्राप हो गया गौतम दा ते तैनू पता नहीं सी लड़की कोले मटियार फिरदी है मैं ग्रिहस्थाश्रम मंग सकदा सी जा पत्थर हो जा ते लड़की नु कहंदा तू जोगन वास्ता कोले फिरदी तेरे प्यो हुंदे तो मैं कर्म कर सकदा सी तू नहीं रौला पा सी जा कुमारी लड़का पैदा करेगी तू गौतम दे तिन्ने श्राप तो कहंदी हल्या महाराज मेरा आधार कदों होऊ भगवान जो गए मलाह कहता मैं नहीं जाता उन्होंने कई जन्म का ज्ञानी क्यों उन्होंने चरण लगे पत्थर दिया शिला का टूट दिया मैं गरीब है मेरी काठ की बेड़ी है जे वो मेरे उत्ते बह गए मेरी काठ की बेड़ी ला समान उठ जे मैं आपका जेडे बच्चे पाल लेंगे बैठा मेरा तो यही तुरा वो जी तो आ गल आवा
ਉਹਨਾਂ ਨੂੰ ਆਖਦੇ ਭਗਵਾਨ ਕਹਿੰਦੇ ਨਹੀਂ ਤੇਰੀ ਬੇੜੀ ਨਹੀਂ ਉੱਡਦੀ, ਆ ਜਾ। ਫਿਰ ਉਹ ਬੇੜੀ ਲੈ ਕੇ ਆਇਆ, ਲਓ ਮਹਾਰਾਜ ਮੈਂ ਹੁਣ ਤੁਹਾਡੇ ਮੇਰੇ ਪ੍ਰਾਰਥਨਾ ਕਰਦਾ ਹੂੰ। ਬੁਲਾ ਕਹਿੰਦਾ ਕਈ ਜਨਮ ਹੋ ਗਏ ਮੈਨੂੰ ਭਟਕਦੇ ਫਿਰਦੇ ਨੂੰ, ਜਦੋਂ ਤੁਸੀਂ ਵਿਸ਼ਨੂੰ ਅਵਤਾਰ ਸੀ ਆ ਜਿਹੜਾ ਤੇਰੇ ਕੋਲ ਖੜਾ ਨਾ ਇਹ ਸੀ ਸ਼ੇਸ਼ ਅਵਤਾਰ ਲਕਸ਼ਮਣ ਨੂੰ ਕਹਿੰਦਾ, ਤੇ ਆ ਜਿਹੜੀ ਸੀਤਾ ਇਹ ਸੀ ਲਕਸ਼ਮੀ ਤੇਰੇ ਚਰਨ ਮਲਦੀ ਹੁੰਦੀ ਤੇ ਇਹਦੀ ਸ਼ੇਸ਼ ਦੇ ਤੁਸੀਂ ਪਏ ਹੁੰਦੇ ਸੀ। ਉਦੋਂ ਮਹਾਰਾਜ ਮੈਂ ਕੱਛੂ ਰੂਪ 'ਚ ਸੀ ਤੇ ਮੈਂ ਸਮੁੰਦਰ 'ਚੋਂ ਨਿਕਲ ਕੇ ਮੈਂ ਤੁਹਾਡੇ ਚਰਨਾਂ ਨੂੰ ਛੂਹਣ ਵਾਸਤੇ ਆਉਂਦਾ ਸੀ, ਮੇਰਾ ਆਧਾਰ ਹੋ ਜਾਏ ਇਹ ਅੱਗੇ ਫਕਾਰਾ ਮਾਰਦਾ ਸੀ ਮੈਨੂੰ ਵੇਖ ਕੇ, ਤੇ ਇਹ ਲਕਸ਼ਮੀ ਕੇ ਹਾਥ ਹਾਥ ਕਰਨ ਦੀ ਸੀ, ਮੈਂ ਡਰਦਾ ਸਮੁੰਦਰ 'ਚ ਵੱਜ ਜਾਂਦਾ ਸੀ, ਜਦੋਂ ਮੈਂ ਨਿਕਲਦਾ ਸੀ ਇਹ ਫਿਰ ਫਕਾਰਾ ਮਾਰਦਾ ਸੀ। ਹਾਂ ਹੁਣ ਮਹਾਰਾਜ ਇੰਨੇ ਜਨਮ ਹੋ ਗਏ ਤੇ ਇਹਨਾਂ ਨੂੰ ਸਮਝਾ ਲਾ ਵੀ ਇਹ ਫਕਾਰਾ ਨਾ ਮਾਰੇ ਤੇ ਇਹ ਮੈਨੂੰ ਹਾਥ ਹਾਥ ਨਾ ਕਰੇ, ਮੇਰਾ ਆ ਗਿਆ ਸਮਾਂ ਤੇ ਨਹੀਂ ਮੈਂ ਹੋਰ ਕਿਸੇ ਬੇੜੀ 'ਤੇ ਚੜ੍ਹ ਚੁੜ ਜੇ ਮਨ ਆਉਂਦੇ ਨਹੀਂ ਮੈਨੂੰ। ਭਗਵਾਨ ਮੈਨੂੰ ਕਿੱਦਾਂ ਗਿਆਨੀ ਉਹਦਾ ਪਤਾ ਕੋਈ ਨਹੀਂ, ਮਾਰਾ ਹੈ ਤਾਂ ਰੁਲ ਜਾ ਕਿੱਥੋਂ ਗੱਲ ਨੇ ਕੱਢੀ, ਉਹ ਆਹਦਾ ਮੈਂ ਹੁਣ ਤੁਹਾਡੀ ਪੂਜਾ ਕਰੂੰਗਾ। ਭਗਵਾਨ ਕਹਿੰਦੇ ਵੀ ਸਮਾਂ ਤੁਹਾਰੀ ਇੱਛਾ ਮੈਂ ਕਰਲਾ, ਉਹਦੇ ਚਰਨ ਧੋਤੇ ਧੋ ਕੇ ਚਰਨਾਮ 'ਚ ਲਈ ਤਾਂ ਚਲੋ ਮਹਾਰਾਜ ਹੁਣ ਬੈਠੇ ਬੇੜੀ 'ਤੇ ਬਹਿ ਗਿਆ ਤੇ ਅੰਤ ਮਾਇਆ ਦੀ ਆਸੂ ਅਰਪਣ ਕਰ ਦੇਣਾ ਦੀ ਧੰਨਵਾਦ ਕੀਤਾ ਇਹਨਾਂ ਤਾਰ ਲਗਾਇਆ। ਭਗਵਾਨ ਕਹਿੰਦੇ ਮਲਾ ਤੂੰ ਆਪਦਾ ਕਿਰਾਇਆ ਲੈ ਲਾ ਬੇੜੀ 'ਤੇ ਲਗਾਇਆ। ਉਹ ਕਹਿੰਦਾ ਮਹਾਰਾਜ ਧੋਬੀ ਕੋਲੋਂ ਧੋਬੀ ਤਲਾਈ ਨਹੀਂ ਲੈਤਾ, ਦਰਜੀ ਕੋਲੋਂ ਦਰਜੀ ਸਲਾਈ ਨਹੀਂ ਲੈਤਾ, ਮੈਂ ਤਾਂ ਛੋਟੀਆਂ ਨਦੀਆਂ ਦਾ ਮਲਾ ਹੈ, ਤੂੰ ਵੱਡੇ ਭਵ ਸਾਗਰ ਦਾ ਮਲਾ ਹੈ, ਤੂੰ ਵੀ ਮਲਾ ਹੀ ਹੈ, ਅਸੀਂ ਮੈਂ ਕਿਰਾਇਆ ਨਹੀਂ ਲੈ ਤਾ। ਉਸ ਮਹਾਰਾਜ ਸਮੁੰਦਰ 'ਤੇ ਮੈਂ ਆ ਗਿਆ, ਤੁਸੀਂ ਨਾ ਆਪਣੇ ਸਾਲ ਮੈਨੂੰ ਨਗਾ ਦਿਓ। ਉਹਦੇ ਵਿੱਚ ਆ ਤੇਰੇ ਨਾਲ ਭਜਨ ਹੋ ਗਿਆ ਤੇ ਉਸਨੇ ਅੱਖਾਂ ਬੰਨ ਲਈਆਂ ਮਲਾ ਨੇ, ਮਲਾ ਤੂੰ ਅੱਖਾਂ ਬੰਨ ਲਈਆਂ। ਉਹਦਾ ਮਹਾਰਾ ਇਸ ਚੀਜ਼ ਨੂੰ ਕਈ ਜਨਮਾਂ ਦੇ ਭਟਕਦੇ ਫਿਰਦੇ ਸੀ ਤੇ ਇਹ ਵੇਖ ਲਈਆ, ਸੰਸਾਰ ਤਾਂ ਨਾਸ ਰੂਪ ਹੈ, ਇਹਦਾ ਵੇਖਣ ਵਾਲਾ ਹੀ ਨਹੀਂ, ਬਸ ਜਿਹੜੀ ਚੀਜ਼ ਸੀ ਵੇਖਣੀ, ਦਿਲ ਵਿੱਚ ਬੈਠਾ ਸੀ ਵਸਾਈ ਜਿਹੜੀ ਮੂਰਤੀ ਨੂੰ ਸਾਕਸ਼ਾਤ ਸਾਹਮਣੇ ਨਜ਼ਰੇ ਆਈ ਮੂਰਤੀ, ਮੂਰਤੀ ਨੂੰ ਦੇਖ ਕੇ ਤੇ ਮੂਰਤੀ ਸਮਾਨ ਹੋਊਗਾ, ਮੂਰਤੀ ਵਿਲੱਖਣ ਸਮਾਨ ਸਸੀ ਸੂਰਤੀ, ਸੂਰਤੀ ਐਸੀ ਹੋਰ ਸੂਰਤੀ ਬਣਾਈ ਨਹੀਂ, ਸੂਰਤੀ ਨੂੰ ਦੇਖ ਕੇ ਤੇ ਹੋ ਗਈ ਐਨ ਪੂਰਤੀ, ਪੂਰਤੀ ਨੂੰ ਪਾ ਕੇ ਹੋਰ ਪੂਰਤੀ, ਤਮਾਮ ਚੀਜ਼ ਐਸੀ ਹੋ ਗਈ ਪੂਰਤੀ ਨਾਲ ਰਹਿ ਗਈ ਜ਼ਰੂਰਤੀ। ਭਾਈ ਲਾਲੋ ਦੀ ਫੋਟੋ ਵੇਖੀ ਸੀ ਨਾ ਗੁਰੂ ਨਾਨਕ ਦੇਵ ਜੀ, ਉਹਦੇ ਅਧੀਨ ਹੋਏ ਛੱਪੜੀ ਦੇ ਵਿੱਚ ਆ ਕੇ ਸਤਾਰ ਵੱਜਣ ਲੱਗੀ ਰਬਾਬ, ਤੇ ਲਾਲੋ ਨੇ ਵੇਖਿਆ ਵੀ ਮੇਰੇ ਘਰੇ ਆ ਗੁੰਜਾਰਕਾ ਦੀ ਪੈਣ ਲੱਗੀ ਛੱਪੜੀ ਨੇ, ਜਾ ਕੇ ਵੇਖਿਆ ਪਹਿਲਾਂ ਫੋਟੋ ਵੇਖੀ ਸੀ ਨਾ, ਉਹਦਾ ਦਿਲ ਵਿੱਚ ਬੈਠਾ ਸੀ ਵਸਾਈ ਜਿਹੜੀ ਮੂਰਤੀ ਨੂੰ, ਸਾਕਸ਼ਾਤ ਸਾਹਮਣੇ ਨਜ਼ਰ ਆਈ ਮੂਰਤੀ, ਉਹੀ ਮੂਰਤੀ ਆ ਗਈ ਘਰੇ। ਫਿਰ ਕਿਵੇਂ ਹੋ ਗਿਆ, ਮੂਰਤੀ ਨੂੰ ਦੇਖ ਕੇ ਤੇ ਮੂਰਤੀ ਸਮਾਨ ਹੋਊਗਾ, ਗੁਰੂ ਨਾਨਕ ਦੇਵ ਜੀ ਫੋਟੋ ਨੂੰ ਵੇਖ ਕੇ ਆਪ ਹੀ ਕਿ ਲਾਲੋ ਵੀ ਮੂਰਤ ਕੇ ਸਮਾਨ ਹੀ ਹੋਊ, ਮੂਰਤੀ ਨੂੰ ਦੇਖ ਕੇ ਤੇ ਮੂਰਤੀ ਸਮਾਨ ਹੋਊਗਾ, ਮੂਰਤੀ ਵਿਲੱਖਣ ਸਮਾਨ ਸਸੀ ਸੂਰਤੀ, ਐਸੀ ਵਿਲੱਖਣ ਮੂਰਤੀ ਜਿਹਦੀ ਚੰਦਰਮਾ ਕੇ ਸਮਾਨ ਪ੍ਰਕਾਸ਼ ਹੁੰਦਾ, ਮੂਰਤੀ ਵਿਲੱਖਣ ਸਮਾਨ ਸਸੀ ਸੂਰਤੀ, ਸੂਰਤੀ ਐਸੀ ਹੋਰ ਸੂਰਤੀ ਬਣਾਈ ਨਹੀਂ, ਐਸੀ ਸੂਰਤ ਉਹ ਜੀ ਹੋਰ ਬਣਾਈ ਨਹੀਂ ਕਿਸੇ, ਸੂਰਤੀ ਨੂੰ ਦੇਖ ਕੇ ਤੇ ਹੋ ਗਈ ਐਨ ਪੂਰਤੀ, ਉਹ ਫੋਟੋ ਨੂੰ ਵੇਖ ਕੇ ਪੂਰਨ ਹੋ ਗਿਆ। ਫਿਰ ਕੀ ਪੂਰਤੀ ਨੂੰ ਪਾ ਕੇ ਹੋਰ ਪੂਰਤੀ, ਤਮਾਮ ਚੀਜ਼ ਵਿਸ਼ੇ ਵਕਾਰ, ਆਹ ਐਸੀ ਹੋ ਗਈ ਪੂਰਤੀ ਨਾਲ ਫਿਰ ਰਹਿ ਗਈ ਜ਼ਰੂਰਤ, ਬਸ ਕਿਸੇ ਚੀਜ਼ ਵੇਖਣ ਦੀ ਜ਼ਰੂਰਤ ਹੀ ਨਾ ਰਹਿ ਗਈ। ਮਹਾਰਾਜ ਬਸ ਆਹ ਇਸ ਫੋਟੋ ਨੂੰ ਫਿਰਦੇ ਸੀ ਦਰਸ਼ਨ ਹੋ ਗਿਆ, ਹੁਣ ਕਿਸੇ ਚੀਜ਼ ਵੇਖਣ ਦੀ ਆਸ਼ਾ ਨਹੀਂ ਰਹੀ। ਤਾਂ ਉਹ ਗੌਤਮ ਦਾ ਸ਼ਰਾਪ ਹੱਲਿਆ ਦਾ ਆਧਾਰ ਅੰਜਨੀ ਹੈ, ਅੰਜਨੀ ਨੇ ਜਾ ਕੇ ਕਮਾਲ ਕੋਠੜਾ ਬਨਵੇਂ ਚਿਣਿਆ ਵੀ ਮੈਨੂੰ ਜਦੋਂ ਪੁਰਸ਼ ਦਾ ਮੈਂ ਦਰਸ਼ਨ ਹੀ ਨਹੀਂ ਕਰਨਾ ਤਾਂ ਮੇਰੀ ਲੜਕਾ ਕੈਸੇ ਪੈਦਾ ਹੋ। ਕਮਾਰ ਕੋਠੜਾ ਜਾਣੀ ਉਹਦੇ ਵਿੱਚ ਕੋਈ ਜਗ੍ਹਾ ਨਾ ਰੱਖੀ, ਭਜਨ ਕਰਨ ਲੱਗੀ ਤਾਂ ਭਗਵਾਨ ਨੂੰ ਕਹਿੰਦੇ, ਸ਼ੰਕਰ ਕਹਿੰਦਾ ਤੂੰ ਮੋਹਣੀ ਉਤਾਰੋ ਕਿ ਦੈਤਾਂ ਨੂੰ ਸ਼ਰਾਪ ਪਿਆ ਗਿਆ, ਦੇਵਤਿਆਂ ਨੂੰ ਅੰਬਰ ਉਹ ਰੂਪ ਮੈਨੂੰ ਵਿਖਾ, ਹੰਕਾਰ ਹੋ ਗਿਆ ਸ਼ੰਕਰ ਜੀ ਵੀ ਇਹੋ ਜਿਹਾ ਸੋਹਣਾ ਕਿੱਥੋਂ ਬਣ ਕੇ ਜਾ ਗਿਆ, ਉਹਨਾਂ ਨੂੰ ਪਤਾ ਹੀ ਲੱਗਿਆ ਵੀ ਅਸੀਂ ਸ਼ਰਾਪ ਪੀਂਦੇ, ਉਹਨਾਂ ਨੂੰ ਅੰਬਰ ਪਿਆ ਜਾਂਦਾ। ਭਗਵਾਨ ਕਹਿੰਦੇ ਸ਼ੰਕਰ ਜੀ ਹੱਥ ਨਾ ਕਰੋ, ਉਹ ਮੇਰਾ ਮੋਹਣੀ ਅਵਤਾਰ ਤਾਂ ਬ੍ਰਹਿਸ਼ ਵੀ ਪਿਕੜ ਜਾਂਦੇ ਦੇਖ ਕੇ, ਤਾਂ ਪਾਰਵਤੀ ਨੂੰ ਵੀ ਅਵਲਾਸ਼ਾ ਵੀ ਮੇਰੇ ਨਾਲ ਸੋਹਣੀ ਤੇ ਨਹੀਂ ਬਣ ਗਿਆ, ਨਹੀਂ ਜੀ ਇਹਨੂੰ ਵਿਖਾਉਣਾ ਚਾਹੀਦਾ। ਫਿਰ ਕਹਿੰਦਾ ਮੈਂ ਉਸ ਬਾਗ ਦੇ ਵਿੱਚੋਂ ਨਾ ਭਗਵਾਨ ਕਹਿੰਦਾ ਮੋਹਣੀ ਉਤਾਰ ਲੈ ਕੇ, ਜਦੋਂ ਮੋਹਣੀ 16 ਸ਼ਿੰਗਾਰ ਲੈ ਕੇ ਆਏ ਭਗਵਾਨ ਉਹ ਦੱਸਣੇ ਪੈਂਦੇ, ਲੜਕੀਆਂ ਬੈਠੀਆਂ 5 ਤਾਂ ਪਤਲੇ 3 ਭਾਰੇ ਆ, ਸਾਰੀ ਗਿਣਤੀ ਕਰਕੇ ਦੱਸੇ ਪੈਂਦੇ, ਸਰੀਰ ਮੈਂ ਕੱਢਦੇ ਹਾਂ। ਜਦੋਂ ਆਏ ਰੇਸ਼ਮ ਦਾ ਕੁੱਦੂ ਹੱਥ ਨੇ ਸਵਾਲ ਜੈਸੇ ਕੇਸ, ਤਾਂ ਸ਼ੰਕਰ ਨੂੰ ਇੰਤਜ਼ਾਰੀ ਉਹ ਵੀ ਆਉਂਦਾ, ਜਦੋਂ ਵੇਖਿਆ ਆ ਕੇ ਵੀ ਆ ਪਾਗਲ ਹੋ ਗਿਆ ਸ਼ੰਕਰ ਵੀ ਮੈਂ ਛੇਤੀ ਇਸ ਇਸਤਰੀ ਨੂੰ ਫੜ ਲਾਂ। ਫਿਰ ਬਾਂਡਰ ਦਾ ਰੂਪ ਧਾਰ ਕੇ ਉੱਤਰੇ, ਬਾਂਡਰ ਉੱਤਰਿਆ ਆਉਂਦਾ ਮੈਂ ਛੇਤੀ ਦਰਖਤ ਤੋਂ, ਉਹਦੇ ਮਗਰ ਪੱਚੇ ਤਾਂ ਉਹਦਾ ਵੀਰ ਸੀ ਕਿਰਿਆ, ਉਹਨਾਂ ਨੇ ਆਖਿਆ ਇਸੇ ਮਹਾਂਬਲੀ ਦਾ ਇਸੇ ਸ਼ੰਕਰੀ ਦਾ ਵੀਰ, ਉਹ ਵੀਰ ਚ ਲੈ ਕੇ ਭਗਵਾਨ ਲੜਕੀ ਚ ਪਾ ਕੇ ਅੰਜਨੀ ਕੋਲੇ ਗਏ, ਅੱਗੇ ਬੇਟੀ ਤੂੰ ਕਿਹਦਾ ਭਜਨ ਕਰਦੀ ਹੈ, ਕਿ ਮਹਾਰਾਜ ਭਗਵਾਨ ਦਾ ਤੇਰਾ ਗੁਰੂ ਕੋਈ, ਗੁਰੂ ਦਾ ਮਹਾਰਾਜ ਮੈਂ ਤਾਰਾ ਨਹੀਂ, ਗੁਰੂ ਬਿਨਾਂ ਭਜਨ ਨਹੀਂ ਲੱਗਦਾ।
ਇੱਧਰ ਇਹ ਗਲੀ ਕਰ ਚਰੋਖੇ ਦੇ ਵਿੱਚ ਤੈਨੂੰ ਗੁਣ ਮੰਤਰ ਦੇਈਏ। ਅੰਜਲੀ ਨੇ ਉਹ ਕੰਨ ਲਾਇਆ ਨਾਲ ਚਰੋਖਾ ਕਰਕੇ ਭਗਵਾਨ ਨੇ ਨਲ ਕੇ ਫੂਕ ਮਾਰ ਕੇ ਵੀਰ ਜੰਦਰ ਪ੍ਰਵੇਸ਼ ਕਰਤਾ। ਕੌਣ ਹੋਏ ਫਿਰ ਮਹਾਵੀਰ ਜੀ? ਵਾਜੂ ਸੇ, ਹਵਾ ਸੇ ਪ੍ਰਵੇਸ਼ ਕਰਿਆ ਨਾ, ਸ਼ੰਕਰ ਪੁੱਤਰ ਹੈ, ਵਾਜੂ ਸੇ ਪ੍ਰਵੇਸ਼ ਕਰਿਆ ਹੋਇਆ। ਅਗਰ ਪੁੱਤਰ ਪਾਉਣ ਦਾ ਪੱਟ ਦੇ ਪ੍ਰਿਥਵੀ ਨੂੰ ਚੁੰਘਿਆ ਗੌਤਮ ਦੀ ਕੰਨਿਆਂ ਦਾ ਸ਼ੀਰ ਬੇਟਾ, ਉਹ ਮੂਹਰੇ ਅੱਗੇ ਖੜਾ। ਨਾਰਦ ਮੁਨੀ ਨੂੰ ਭੇਜਦੇ ਦਲਾ ਅੰਦਰ, ਗਾਵੇ ਪੀੜਾਂ ਮੇ ਗਾਉਂਡ ਹਮੀਰ ਬੇਟਾ। ਇਹ ਰਾਗੀ ਹੈ, ਗਾਉਂਡ ਵੀ ਰਾਗੀ ਹੈ, ਹਮੀਰ ਵੀ ਰਾਗੀ ਹੈ। ਭਜਨ ਰਾਮ ਦਾ ਬੋਲ ਕੇ ਲੰਘ ਜਾਵੇ ਕੱਥੂ ਉਸ ਦੇ ਮਗਰ ਵਹੀਰ ਬੇਟਾ। ਉਹ ਰਾਮਾਇਣ ਜੋ ਤੇ ਐਸਾ ਡੋਰ ਹੈ ਭਗਤ, ਤੂੰ ਰਾਮਾਇਣ ਦੇ ਭੋਜਨ ਭਜਨ ਬੋਲਦੇ ਮੈਡਮ, ਉਹ ਮਗਰ ਲੱਗ ਜਾਏਗਾ। ਤਾਂ ਫਿਰ ਜਦੋਂ ਚਲਿਆ ਗਿਆ ਪਾਸੇ ਹੋਇਆ, ਜਦ ਲਖਨ ਦਿਓ ਕਪੀ ਮਸਤਾ, ਵਰਸ਼ੀ ਜਾਊਗੀ ਕਾਲਜਾ ਚੀਰ ਬੇਟਾ, ਉਹਨਾਂ ਚਿਰ ਹਮਾਰੀ ਵਰਸ਼ੀ ਕਾਠ ਨਹੀਂ ਕਰਦੀ, ਆਹ ਕਰਮ ਕਰ। ਤਾਂ ਫਿਰ ਰਾਵਣ ਨੇ ਆ ਕੇ ਨਾਰਦ ਨੂੰ ਬੁਲਾਇਆ, ਨਾਰਦ ਇੱਕ ਤੁਹਾਰੇ ਵਾਸਤੇ ਹੁਕਮ ਹੈ। ਕਿਆ ਹੁਕਮ ਹੈ ਜੀ? ਆ ਜਿਹੜੀ ਤੰਤਰੀ ਹੈ ਆਪਦੀ, ਤੰਤਰੀ ਮਾਨੇ ਤਾਰ, ਇਸ ਨੂੰ ਸਵਰ ਕਰ, ਇਹਦੇ ਠੱਕ ਲਗਾ। ਰਾਮ ਦੇ ਭਜਨ ਦਾ ਬੋਲਦਾ, ਰਾਮ ਗੱਲਾਂ ਦੇ ਵੀ ਦੀਕੜਾ ਲੰਘ ਜਾ, ਮੇਰਾ ਹੁਕਮ ਹੈ। ਬੇਅੰਤ ਮਾਇਆ ਜਗਿਆਸੂ ਖੇਤਰ ਮੈਂ ਯਗ ਮੈਂ ਅਰਪਣ ਕਰ ਰਹੇ ਦੀ ਧੰਨਵਾਦ ਕੀਤਾ ਜਾਂਦਾ ਹੈ। ਉਹ ਹੁਕਮ ਦੇ ਅੰਦਰ ਨਾਰਦ ਸੁਤਾਰ ਨੂੰ ਸੁਰ ਕਰਕੇ ਨਾਨਾ ਤਰ੍ਹਾਂ ਦੇ ਰਾਗ ਬੋਲ ਕੇ ਗ੍ਰਾਮ ਦਲਾਂ ਦੇ ਵਿੱਚ ਵੀ ਜਾਂਦਾ ਹੈ, ਅਤੇ ਹਨੂੰਮਾਨ ਜੀ ਮਸਤ ਹੋ ਕੇ ਉਹਦੇ ਮਗਰ ਲੱਗਦਾ ਦੇਖਾਂ ਵਾਲਾ। ਦਸ ਕੰਦਰ ਆਣ ਕੇ ਨਾਰਦ ਲੀਆ ਬਣਾਏ, ਭਜਨ ਰਾਮ ਦਾ ਬੋਲਦਾ ਰਾਮ ਦਲਾਂ ਨੂੰ ਜਾਏ। ਉਹ ਪ੍ਰੇਮ ਨਾਲ ਲਿਖੀ ਇਸ ਪਰ ਸੰਗ ਨੂੰ, ਇਸ ਪਰ ਸੰਗ ਨੂੰ ਕਰ ਲਿਆ ਤਿਆਰ, ਬੀਦੀ ਫਰ ਜਾਂਦ ਨੂੰ, ਬੀਦੀ ਫਰ ਜਾਂਦ ਨੂੰ ਤਾਰ ਨੂੰ ਹੌਲੀ ਹੌਲੀ ਜਾਵੇ ਟੁਣ ਕੇ ਸਤਾਰ ਨੂੰ, ਟੁਣ ਕੇ ਸਤਾਰ ਨੂੰ। ਰਾਮ ਕਥਾ ਕਹਿੰਦਾ ਵਿੱਚ ਪਾ ਕੇ ਰੰਗ ਦੇ, ਵਿੱਚ ਪਾ ਕੇ ਰੰਗ ਦੇ, ਦਬਦਾ ਹੈ ਪੋਟੇ ਸਾਰੰਗੇ ਤੋਂ ਲੰਘਦੇ, ਸਾਰੰਗੇ ਤੋਂ ਲੰਘਦੇ। ਮੇਰੇ ਕਿਤੇ ਵਿੱਚ ਮੇਘ ਤੇ ਮਲਾਰ ਨੂੰ, ਮੇਘ ਤੇ ਮਲਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਆ ਗਿਆ ਸੀ ਦਿਨ, ਟਾਈਮ ਹੋ ਗਿਆ ਸ਼ਾਮ ਦਾ, ਟਾਈਮ ਹੋ ਗਿਆ ਸ਼ਾਮ ਦਾ, ਉੱਥੋਂ ਸਿੱਧਾ ਰਾਮ ਦੇ ਦਲਾਂ ਨੂੰ ਜਾਮਦਾ, ਉਹ ਦਲਾਂ ਨੂੰ ਜਾਮਦਾ। ਤੀਰ ਮਾਲ ਕੌਸ ਦਾਵਾਂਦਾ ਬਹਾਰ ਨੂੰ, ਦਾਵਾਂਦਾ ਬਹਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਸੁਰਾਂ ਦੇ ਵਿੱਚ ਪਾਏ ਕੀਰਨੀ, ਹਾਂਜੀ ਪਾਏ ਕੀਰਨੀ, ਸੁਣ ਲਈ ਆਵਾਜ਼ ਕਿਤੇ ਮਹਾਵੀਰ ਨੇ, ਹਾਂਜੀ ਮਹਾਵੀਰ ਨੇ। ਲਾਲਿਆ ਮਰ ਪਾਵਨਾ ਕਮਾਰ ਨੂੰ, ਪਾਵਨਾ ਕਮਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਬਾਪ ਗੁਰ ਰਾਮ ਜਸ ਤੇ, ਹਾਂਜੀ ਰਾਮ ਜਸ ਤੇ, ਪਿੱਛੋਂ ਮੇਰੇ ਨਾਗ ਨੇ ਹਥਿਆਰ ਕੱਸਤੇ, ਉਹ ਹਥਿਆਰ ਕੱਸਤੇ। ਮਨ ਚੰਦਰੀ ਕਤਾਰ ਨੂੰ, ਚੰਦਰੀ ਕਤਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਜਦੋਂ ਬਿਜਲੀ ਸਮਾਨ ਕੜਕੀ, ਉਹ ਸਮਾਨ ਕੜਕੀ, ਆਣ ਕੇ ਜਟੀ ਦੇ ਕਾਲਜੇ ਤੇ ਰੜਕੀ, ਕਾਲਜੇ ਤੇ ਰੜਕੀ। ਘੁੰਮਦੇ ਲਤਾ ਵਿਸ਼ੇਸ਼ ਅਵਤਾਰ ਨੂੰ, ਵਿਸ਼ੇਸ਼ ਅਵਤਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਕਲਿਆਰੀ ਆ ਕੇ ਪੀਗੀ ਸਾਹਾਂ ਨੂੰ, ਆ ਕੇ ਪੀਗੀ ਸਾਹਾਂ ਨੂੰ, ਚੀਰ ਕੇ ਕਲੇਜਾ ਮੁੜ ਗਈ ਪਛਾਣ ਤੇ ਰਹਾਕਾਰ ਨੂੰ, ਤੇ ਰਹਾਕਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਦਲਾਂ ਵਿੱਚ ਭਾਰੀ ਸੋਗ ਪੈ ਗਿਆ, ਹਾਂਜੀ ਸੋਗ ਪੈ ਗਿਆ, ਕਪੀ ਦਾਲੇ ਆਣ ਕੇ ਛਪੇਰੇ ਬਹਿ ਗਿਆ, ਉਹ ਛਪੇਰੇ ਬਹਿ ਗਿਆ। ਮੇਰਾ ਸਾਡੇ ਦੇਖ ਜਾ ਸਿਪਾਸ ਲਾਰ ਨੂੰ, ਉਸ ਪਾਸ ਲਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਅਸੀਂ ਜਿਹੜੇ ਦਲਾਂ ਵਿੱਚ ਗੂੰਜਦੇ, ਦਲਾਂ ਵਿੱਚ ਗੂੰਜਦੇ, ਬੈਠ ਕੇ ਛਪੇਰੇ ਅੱਖੀਆਂ ਨੂੰ ਪੂੰਜਦੇ, ਅੱਖੀਆਂ ਨੂੰ ਪੂੰਜਦੇ। ਮਾਰਦੇ ਨੇ ਪਾਣੀ ਪੱਟ ਕੇ ਵਖਾਰ ਨੂੰ, ਪੱਟ ਕੇ ਵਖਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਸਾਰੇ ਅੱਗੇ ਲਾਸ਼ ਨੂੰ ਉਠਾਉਣ ਜੀ, ਲਾਸ਼ ਨੂੰ ਉਠਾਉਣ ਜੀ, ਸ਼ੇਸ਼ ਅਵਤਾਰ ਨੂੰ ਹਲਾਵੇ ਕੌਣ ਜੀ, ਉਹ ਹਲਾਵੇ ਕੌਣ ਜੀ। ਤੁਹਾਨੂੰ ਗੁਜ਼ਾਰ ਗਏ ਮਨਾ ਕੇ ਹਾਰ ਨੂੰ, ਉਹ ਮਨਾ ਕੇ ਹਾਰ ਨੂੰ, ਹੌਲੀ ਹੌਲੀ ਜਾਵੇ ਟੋਲ ਕੇ ਸੁਤਾਰ ਨੂੰ, ਟੋਲ ਕੇ ਸੁਤਾਰ ਨੂੰ। ਅਕਸ਼ਰ ਨੂੰ ਇਸ ਵਾਰਤਾ ਦਾ ਭੇਦ ਨੀ,
ਉੱਪਰ ਤਾਜ਼ਾ ਬੇਦਮੀ, ਇਹਦੇ ਸਿਰ ਉੱਤੇ 28 ਮੇਦਮੀ, ਔਰ 28 ਮੇਦਮੀ ਨੂੰ ਬੁਲਾ ਜੇ ਮਨਾ ਕੇ ਹਾਰ ਨੂੰ, ਹੋ ਮਨਾ ਕੇ ਹਾਰ ਨੂੰ, ਹੌਲੀ ਹੌਲੀ ਜਾਵੇ ਤੁਰ ਕੇ ਸੁਤਾਰ ਨੂੰ, ਤੁਰ ਕੇ ਸੁਤਾਰ ਨੂੰ। ਬੰਦ ਹੋ ਗਈ ਤੇ ਸੁਰਤ ਭੁੱਲ ਗਈ, ਉਹ ਸੁਰਤ ਭੁੱਲ ਗਈ, ਕਵੀ ਦੀ ਪੜਕ ਦੇ ਕੇ ਅੱਖ ਖੁੱਲ ਗਈ, ਹਾਂਜੀ ਅੱਖ ਖੁੱਲ ਗਈ। ਦਲਾ ਬੰਨੀ ਆਉਂਦਾ ਕਾਰ ਦਾ ਵਿਚਾਰ ਨੂੰ, ਵਕਾਰ ਦਾ ਵਿਚਾਰ ਨੂੰ, ਹੌਲੀ ਹੌਲੀ ਜਾਵੇ ਤੁਰ ਕੇ ਸੁਤਾਰ ਨੂੰ, ਤੁਰ ਕੇ ਸੁਤਾਰ ਨੂੰ। ਮੋਹਰਾ ਦੇਖੇ ਨੈਣੋ ਨੀਰ ਸਿੱਗ ਪਿਆ, ਨੈਣੋ ਨੀਰ ਸਿੱਗ ਪਿਆ, ਖਾ ਕੇ ਗਾਸ਼ ਲਾਸ਼ ਦੇ ਉਪਰ ਡਿੱਗ ਪਿਆ, ਹੋਰ ਉਪਰ ਡਿੱਗ ਪਿਆ। ਜਗ ਜੀ ਸਰਾਉ ਮਾਤਾ ਪਾਰ ਥਾਰ ਨੂੰ, ਉਹ ਮਾਤਾ ਪਾਰ ਥਾਰ ਨੂੰ, ਹੌਲੀ ਹੌਲੀ ਜਾਵੇ ਤੁਰ ਕੇ ਸੁਤਾਰ ਨੂੰ, ਤੁਰ ਕੇ ਸੁਤਾਰ ਨੂੰ। ਹੌਲੀ ਹੌਲੀ ਜਾਵੇ ਚੁਣ ਕੇ ਸੁਤਾਰ ਨੂੰ, ਰਾਮ ਕਥਾ ਕਹਿੰਦਾ ਵਿੱਚ ਪਾ ਕੇ ਰੰਗ ਦੇ, ਉਹ ਦੱਬਦਾ ਹੈ ਪੋਟੇ ਸਾਰੰਗ ਪਲੰਗ ਦੇ, ਕਿਤੇ ਵਿੱਚ ਛੇੜੇ ਮੇਘ ਦੇ ਮਲਹਾਰ ਨੂੰ। ਨਾਨਾ ਤਰ੍ਹਾਂ ਦੀਆਂ ਰਾਗਣੀਆਂ ਸੂ ਲੈ ਕੇ, ਅਸਲ ਸਾਜੀ ਜਾਂ ਗਵਈਆ ਤਾਂ ਰਾਗਣੀ ਦੀ ਸ਼ਕਲ ਵਾ, ਫੇਰ ਹੀ ਸਵਾਦ ਆਈ ਰਹਿ ਮੈਂ ਚਿਹਰੀ ਨੂੰ ਵੱਡੀ, ਜਾਣੀ ਕੁਛ ਸੁਰ ਨੀ ਵਿੱਚ ਰੰਗਤ ਨੀ ਕੋਈ, ਨਹੀਂ ਇਹ ਨਹੀਂ ਹੈ ਗਵੈ, ਇਸਕਾ ਨਾਮ ਹੈ ਗਾ ਨਾ, ਵੀ ਜਾਂ ਆਉਂਦਾ ਤਾਂ ਗਾ ਨਹੀਂ, ਇਹਨੂੰ ਗਾ ਹੀ ਨਾ। ਕਿਤੇ ਵਿੱਚ ਛੇੜੇ ਮੇਘ ਤੇ ਮਲਾਰ ਨੂੰ, ਹੌਲੀ ਹੌਲੀ ਜਾਵੇ ਚੁਣ ਕੇ ਸੁਤਾਰ ਨੂੰ, ਜੋਗ ਦੇ ਸੁਰਾਂ ਦੇ ਵਿੱਚ ਪਾਏ ਕੀਰ ਨੇ ਸੁਣ ਲਈ ਆਵਾਜ਼ ਕਿਤੇ ਮਹਾਂਵੀਰ ਦੀ, ਵਿਪਾਸ ਪੈਰੋਂ ਯੋਗ ਪੈਰੋਂ, ਪੈਰੋਂ ਦੇ ਸੁਰ ਲੈ ਕੇ ਕੀਰ ਨੇ ਪਾਉਂਦਾ ਸੁਤਾਰਵੇਂ, ਮਹਾਂਵੀਰ ਦੇ ਕੰਨ ਮਲੇਲ ਪੈ ਗਏ। ਹਨੂਆ ਬਹੁਤ ਡੋਰ ਰਾਮ ਜਸ ਦੇ, ਪਿੱਛੋਂ ਮੇਘਨਾਥ ਨੇ ਹਥਿਆਰ ਕੱਸਦੇ ਕੱਢ ਲਿਆ ਮੈਨ ਨੂੰ ਚੰਦਰੀ ਗਟਾਰ ਨੂੰ। ਜਦੋਂ ਹਨੂੰਮਾਨ ਜੀ ਪਾਸੇ ਉਹਦੇ ਕੋਲ ਡਰਦੀ ਸੀ, ਜਦੋਂ ਖਿੱਚੀ ਫੜਕ ਨੇ ਹਸਮੇ ਆ ਗਈ, ਛੱਡੀ ਫਿਰ ਜਦੋਂ ਜਾਮ ਦੀ ਛਣਕ ਦੀ, ਉਹ ਵੱਜਰ ਦੇ ਨਾਲ ਵੱਜ ਕੇ ਟਣਕ ਦੀ, ਜਦੋਂ ਛੱਡੀ ਮਾਹਾਂ ਘਲਿਆਰੀ ਆ ਕੇ ਪੀ ਗਈ ਸਾਹਾਂ ਨੂੰ, ਚੀਰ ਕੇ ਕਲੇਜਾ ਮੁੜ ਗਈ ਪਛਾਣ ਨੂੰ, ਪਰ ਦਲਾਂ 'ਚ ਮਚਾ ਗਈ ਕਿਹੜਾ ਹਾਹਾ ਕਾਰ ਨੂੰ। ਹੁਕਮ ਸੀ ਵੀਰ ਕਾਦਮੀ ਸੀ ਕਾਲਜਾ ਚੀਰ ਕੇ ਪਛਾਣ ਮੇਘਨਾਥ ਦੇ ਹੱਥ 'ਚ ਚਲੀ ਗਈ, ਦਲਾਂ 'ਚ ਹਾਹਾ ਕਾਰ ਸ਼ਬਦ ਮਚ ਗਿਆ। ਫਿਰਦੇ ਸੀ ਜਿਹੜੇ ਦਲਾਂ ਵਿੱਚ ਗੂੰਜਦੇ ਬੇਅੰਤ ਮਾਇਆ ਜਗਿਆਸੂ, ਸਵਾਮੀ ਜੀ ਦੇ ਮਹਾਨ ਖੇਤਰ ਮੈਂ ਯੱਗ ਮੈਂ ਅਰਪਣ ਕਰਦੇ ਆ ਦੀ ਧੰਨਵਾਦ ਕੀਤਾ ਜਾਂਦਾ। ਰਾਮ ਦਲਾਂ ਵਿੱਚ ਭਾਰੀ ਸੋਗ ਪੈ ਗਿਆ, ਔਰ ਕਪੀ ਦਲ ਆਣ ਕੇ ਸ਼ਬੀਰੇ ਬਹਿ ਗਿਆ, ਕਪੀਆਂ ਬਾਂਡਰਾਂ ਦਾ ਦਲ ਚਾਰ ਸ਼ੇਰੇ ਆ ਕੇ ਲਕਸ਼ਮਣ ਦੇ ਬਹਿ ਗਿਆ, ਕਿਹੜਾ ਸਾਡੇ ਡੇਗ ਗਿਆ ਸਿਪਾ ਤਲਾਰ ਨੂੰ, ਹੌਲੀ ਹੌਲੀ ਜਾਵੇ ਚੁਣ ਕੇ ਸੁਤਾਰ ਨੂੰ। ਫਿਰਦੇ ਸੀ ਜਿਹੜੇ ਦਲਾਂ ਵਿੱਚ ਗੂੰਜਦੇ ਬੈਠ ਕੇ ਛਪੇਰੇ ਅੱਖੀਆਂ ਨੂੰ ਗੂੰਜਦੇ, ਪਾਣ ਦਿਨ ਪਾਣੀ ਪੱਟ ਕੇ ਮੁਖਾਰ ਨੂੰ, ਮੂਰਛਿਤ ਹੋ ਗਿਆ ਪਾਣੀ ਮੂੰਹ ਪੜ ਪੜ ਕੇ ਬਾਨਰ ਪਾਣੀ ਪਾਉਂਦੇ ਲਕਸ਼ਮਣ ਦੇ ਮੂੰਹ 'ਚ, ਆ ਕੇ ਸਾਰੇ ਦੈਤ ਲਾਸ਼ ਨੂੰ ਉਡਾਉਣ ਉਠਾਉਣ ਜੀ, ਪਰ ਸ਼ੇਸ਼ ਅਵਤਾਰ ਨੂੰ ਹਲਾਵੇ ਕੌਣ ਜੀ। ਮੇਘਨਾਥ ਕਹਿੰਦਾ ਸਾਚਰੋ, ਜੇ ਲਕਸ਼ਮਣ ਹੈ ਇਸਕੀ ਲਾਸ ਉਠਾਓ, ਮੈਂ ਲੰਕਾ ਮੈਂ ਲੈ ਕੇ ਚੱਲੂੰ, ਆਪਦੇ ਪਿਤਾ ਰਾਵਣ ਨੂੰ ਵਿਖਾਊਂਗੀ, ਆਹਾ ਹੀ ਉਹਨਾਂ 'ਚ ਸ਼ੂਰਮਾ ਸੀ ਮੈਂ ਪਹਿਲੇ ਦਿਨੀ ਬਾਤ। ਪਰ ਰਾਕਸ਼ਾਂ ਨੂੰ ਇਸ ਵਾਰਤਾ ਦਾ ਭੇਜ ਨਹੀਂ, ਇਹਦੇ ਸਿਰ ਉੱਤੇ 28 ਮੇਘ ਨਹੀਂ, ਕਿਹੜਾ ਫਿਰ ਚੱਕੇ ਹੋਏ ਅਣ ਸੋਲੇ ਭਾਰ ਨੂੰ। ਸ਼ੇਸ਼ਨਾਗੀ ਦੇ ਸਿਰ 'ਤੇ ਪ੍ਰਿਥਵੀ ਹੈ ਨਾ, ਜੇ ਸਾਰੀ ਪ੍ਰਿਥਵੀ ਚੱਕਣ ਜੋਗੇ ਉਹਨਾਂ ਦਾ ਫੇਰ ਹੀ ਲਾ ਚੱਕੀ ਜਾਵੇ, ਪਰ ਲੰਕਾ ਨੂੰ ਪਧਾਰ ਕੇ ਮਨਾ ਕੇ ਹਾਰ ਨੂੰ। ਹੌਲੀ ਹੌਲੀ ਜਾਵੇ ਚੁਣ ਕੇ ਸੁਤਾਰ ਨੂੰ, ਵੀਣਾ ਬੰਦ ਹੋ ਗਈ ਤੇ ਸੁਰਤ ਭੁੱਲ ਗਈ, ਕਪੀ ਦੀ ਭੜਕ ਦੇ ਕੇ ਅੱਖ ਖੁੱਲ। ਜਦੋਂ ਸੁਤਾਰ ਨਾਰਦ ਨੇ ਬੰਦ ਕਰਤੀ ਤੇ ਹਨੂੰਮਾਨ ਜੀ ਚੌਂਕ ਗਏ, ਆਹ ਮੈਂ ਕਿੱਥੇ ਆ ਗਿਆ, ਹਨੂੰਮਾਨ ਦੇ ਰਾਮਾਇਣ ਮੈਂ ਲੀਨ ਆ ਨਾ, ਮੈਂ ਤਾਂ ਲਕਸ਼ਮਣ ਨੂੰ ਇਕੱਲਾ ਛੱਡਿਆ, ਖੈਰ ਨਹੀਂ ਹੋਣੀ। ਜਾ ਕੇ ਦੇਖਿਆ ਪਿਆ ਨੈਣੋ ਨੀਰ ਸਿੱਗ ਪਿਆ, ਗਸ਼ ਖਾ ਕੇ ਲਾਸ਼ ਦੇ ਉੱਪਰ ਡਿੱਗ ਪਿਆ, ਉਹ ਮੈਂ ਜਾ ਕੇ ਕੀ ਸੁਣਾਊ ਮਾਤਾ ਪ੍ਰਥਾਰ ਨੂੰ। ਹਨੂੰਮਾਨ ਤਾਂ ਸੀਤਾ ਪ੍ਰਥਾਰ ਵੀ ਨਹੀਂ ਕਹਿ ਸਕਦੇ, ਐਸੇ ਭਗਤ ਹੈ। ਇੱਕ ਕਵੀ ਨੇ ਸੀਤਾ ਦੀ ਪਾਲਣਾ, ਉਹਨੇ ਕਹਿਤਾ, ਹਨੂੰਮਾਨ ਜੀ ਗਏ ਨਾ ਪਾਲਣਾ, ਉਹ ਕਹਿੰਦਾ ਮੇਰੇ ਨਾਲ ਧੋਖਾ ਫਿਰ ਕੀਤਾ ਨਾਰ ਨੇ, ਅਤੇ